देख रहे हो पंजाब टीवी और अज की चर्चा ਦੇ ਵਿੱਚ ਤੁਹਾਡਾ ਸਾਰਿਆਂ ਦੇ ਬਹੁਤ ਬਹੁਤ ਨਿੱਘਾ ਸਵਾਗਤ ਹੈ। ਜੀ ਆਇਆਂ। ਆਸ ਕਰਦੇ ਹਾਂ ਕਿ ਤੁਹਾਡਾ ਜਿਹੜਾ ਅੱਜ ਦਾ ਦਿਨ ਹੈ ਉਹ ਬਹੁਤ ਵਧੀਆ ਲੰਘਿਆ ਹੋਵੇਗਾ ਔਰ ਤੁਸੀਂ ਇਸ ਜਿਹੜੀ ਅੱਜ ਦੀ ਚਰਚਾ ਨੂੰ ਬਹੁਤ ਇਹਦਾ ਚੰਗੀ ਤਰ੍ਹਾਂ ਆਨੰਦ ਮਾਣੋਗੇ ਕਿਉਂਕਿ ਸਾਡੇ ਵਿੱਚ ਸਾਡੇ ਆਪਣੇ ਜਗਦੀਸ਼ ਗਰੇਵਾਲ ਹੁਣੀ ਮੌਜੂਦ ਨੇ ਜਿਹੜੇ ਕਿ ਬਹੁਤ ਪੱਖੀ ਸ਼ਖਸੀਅਤ ਦੇ ਮਾਲਕ ਨੇ। ਇੱਕ ਉਹਨਾਂ ਦਾ ਸਫ਼ਰ ਜਰਨਲਿਸਟ ਤੋਂ ਲੈ ਕੇ ਤੇ ਕੈਨੇਡਾ ਦੇ ਵਿੱਚ ਉਹਨਾਂ ਨੇ ਕਿਹੜੇ ਕੰਮ ਕੀਤੇ ਤੇ ਇਸ ਮੁਕਾਮ ਤੱਕ ਜਿਹੜੇ ਉਹ ਪਹੁੰਚੇ ਨੇ, ਇਹ ਕਿਵੇਂ ਪਹੁੰਚੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਇਹਦੇ ਵਿੱਚ ਮੇਰਾ ਸਾਥ ਦੇਣਗੇ ਮਨਨ ਗੁप्ता ਨੇ। ਗੁप्ता ਜੀ ਵੈਲਕਮ। थैंक यू वेरी मच दीपक साहब, बहुत बहुत शुक्रिया। और पंजाब ਟੈਲੀਵਿਜ਼ਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰ ਬੁੱਧਵਾਰ ਦੀ ਤਰ੍ਹਾਂ ਅੱਜ ਦੀ ਸਭਾ ਦੇ ਵਿੱਚ ਮੈਂ ਹਾਜ਼ਰ ਹਾਂ ਔਰ ਉਮੀਦ ਕਰਦੇ ਹਾਂ ਜਿਸ ਤਰ੍ਹਾਂ ਦੀਪਕ ਜੀ ਨੇ ਦੱਸਿਆ ਪ੍ਰੋਗਰਾਮ ਨੂੰ ਤੁਸੀਂ ਖੂਬ ਆਨੰਦ ਨਾਲ ਦੇਖੋਗੇ ਔਰ ਇਨਵੋਲਵ ਵੀ ਆਪਣੇ ਆਪ ਨੂੰ ਕਰੋਗੇ। ਇੱਕ ਪੰਜਾਬ ਟੀਵੀ ਦੀ ਪੂਰੀ ਮੈਨੇਜਮੈਂਟ ਨੂੰ ਔਰ ਜਿੰਨੇ ਵੀ ਦਰਸ਼ਕ ਨੇ ਔਰ ਜਿੰਨੇ ਵੀ ਸਾਡੇ ਫੈਮਿਲੀ ਦੇ ਮੈਂਬਰ ਨੇ ਪੰਜਾਬ ਟੀਵੀ ਦੇ ਉਹਨੂੰ ਵਧਾਈ ਦੇ ਹੱਕਦਾਰ ਨੇ ਕਿ ਡਿਬੇਟ ਦੇ ਵਿੱਚ ਪਾਇਨੀਅਰ ਜਿਹੜਾ ਉਹ ਬਣ ਗਿਆ ਹੈ। ਕਾਫੀ ਜ਼ਿਆਦਾ ਚੈਨਲਸ ਇੱਥੇ ਚੱਲਦੇ ਨੇ ਔਰ ਜਿੰਨੇ ਅਗਰੈਸਿਵ ਔਰ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਡਿਬੇਟਸ ਰਨ ਹੋ ਰਹੀਆਂ ਜਾਂ ਇਹ ਜਿਹੜੇ ਲਾਈਵ ਸ਼ੋਜ਼ ਜਿਹੜੇ ਅਸੀਂ ਕੰਡਕਟ ਕਰ ਰਹੇ ਹਾਂ, ਪਹਿਲਾਂ ਤਾਂ ਅਸੀਂ ਆਪਣੇ ਆਪ ਨੂੰ ਵਧਾਈ ਦਿੰਦੇ ਹਾਂ। ਬਾਕੀ ਦਰਸ਼ਕਾਂ ਦੇ ਉੱਤੇ ਵੀ ਬੜਾ ਕੁਝ ਜਿਹੜਾ ਡਿਪੈਂਡ ਕਰਦਾ ਉਹ ਵੀ ਵਧਾਈ ਦੇ ਹੱਕਦਾਰ ਨੇ। ਇਹਦੇ ਵਿੱਚ ਤੁਸੀਂ ਥੋੜਾ ਜਿਹਾ ਕੁਝ ਐਡ ਕਰਨਾ ਚਾਹੁੰਦੇ ਹੋ? ਬਿਲਕੁਲ ਦੀਪਕ ਸਾਹਿਬ, ਦੇਖੋ ਕੋਈ ਵੀ ਜਿਹੜਾ ਪਲੇਟਫਾਰਮ ਹੈ, ਮੀਡੀਆ ਪਲੇਟਫਾਰਮ ਹੈ, ਉਹਦੇ ਵਿੱਚ ਜਿਹੜਾ ਟੂ ਵੇ ਟ੍ਰੈਫਿਕ ਹੁੰਦਾ ਹੈ ਜਿੱਥੇ ਪ੍ਰੋਡਿਊਸਰਸ ਨੇ, ਡਾਇਰੈਕਟਰਸ ਨੇ ਉਹ ਪ੍ਰੋਗਰਾਮ ਨੂੰ ਪੇਸ਼ ਕਰਦੇ ਨੇ। ਜਿੰਨੇ ਤੱਕ ਦਰਸ਼ਕਾਂ ਦਾ ਰਿਸਪੌਂਸ ਨਾ ਆਵੇ, ਦਰਸ਼ਕ ਉਸ ਪ੍ਰੋਗਰਾਮ ਦੇ ਨਾਲ ਨਾ ਜੁੜਨ, ਆਪਣੀ ਇਨਪੁਟ ਨਾ ਦੇਣ, ਆਪਣੀ ਫੀਡਬੈਕ ਔਰ ਕ੍ਰਿਟੀਕਲੀ ਐਨਾਲਾਈਜ਼ ਨਾ ਕਰਨ, ਉਹ ਮੈਂ ਸਮਝਦਾ ਨਹੀਂ ਤਾਂ ਫਿਰ ਇਨਕੰਪਲੀਟ ਇੱਕ ਸ਼ੋਅ ਬਣ ਜਾਂਦਾ ਹੈ। ਸੋ ਲੇਕਿਨ ਪਿਛਲੇ ਹਫਤੇ ਤੋਂ ਜੋ ਅਸੀਂ ਲਾਈਵ ਡਿਬੇਟਸ ਦਾ ਸੀਰੀਜ਼ ਸ਼ੁਰੂ ਕੀਤੀ ਹੈ ਬਰੈਂਪਟਨ ਔਰ ਮਿਸੀਸਾਗਾ ਦੇ ਕੁਝ ਰਾਈਡਿੰਗਸ ਦੀ, ਬਰੈਂਪਟਨ ਈਸਟ ਦੀ ਤੁਸੀਂ ਦੇਖੀ ਡਿਬੇਟ, ਬਰੈਂਪਟਨ ਨਾਰਥ ਦੀ ਦੇਖੀ, ਇਸੇ ਤਰ੍ਹਾਂ ਇਸ ਹਫਤੇ ਵੀ ਆਉਣ ਵਾਲੇ ਦਿਨਾਂ ਵਿੱਚ ਹੋਰ ਡਿਬੇਟ ਹੋਣਗੀਆਂ। ਇਸ ਨਾਲ ਡਿਬੇਟਸ ਨੂੰ ਆਰਗੇਨਾਈਜ਼ ਕਰਨ ਦਾ ਇੱਕੋ ਹੀ ਮੰਤਵ ਹੈ ਕਿ ਅਸੀਂ ਆਪਣੇ ਜਿਹੜੇ ਵੋਟਰਸ ਨੇ, ਕਮਿਊਨਿਟੀ ਹੈ, ਉਹਨਾਂ ਨੂੰ ਇਸ਼ੂਜ਼ ਦੇ ਨਾਲ ਜਾਗਰੂਕ ਕਰਾਈਏ ਕਿਉਂਕਿ ਬੜੀ ਇੰਪੋਰਟੈਂਟ ਇਲੈਕਸ਼ਨ ਹੈ ਜਿਹੜੀ ਕਿ ਹੁਣ ਸਿਰਫ 30-32 ਦਿਨ ਦੂਰ ਨੇ। 19 ਅਕਤੂਬਰ ਦੀ ਜਿਹੜੀ ਫੈਡਰਲ ਇਲੈਕਸ਼ਨ ਹੋ ਰਿਹਾ ਜੀ। ਆਪਣੇ ਨਾਲ ਜਗਦੀਸ਼ ਗਰੇਵਾਲ ਨੇ ਜੀ। ਗਰੇਵਾਲ ਸਾਹਿਬ ਬਹੁਤ ਬਹੁਤ ਵੈਲਕਮ। ਦੀਪਕ ਪੁੰਜ ਜੀ, ਮਨਨ ਗੁਪਤਾ ਜੀ, ਥੈਂਕ ਯੂ ਸੋ ਮਚ ਔਰ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜਿਸ ਤਰ੍ਹਾਂ ਤੁਸੀਂ ਆਖਿਆ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਜਸਟਿਸ ਰਾਏ ਜੀ ਨੂੰ, ਪ੍ਰਿੰਸ ਜੀ ਨੂੰ ਔਰ ਪੂਰੀ ਪੰਜਾਬ ਦੀ ਟੀਮ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਬੜੀ ਛੇਤੀ ਇੱਕ ਆਪਣਾ ਜਿਹੜਾ ਨਾਂ ਹੈ ਉਹ ਸਥਾਪਿਤ ਕੀਤਾ ਹੈ ਔਰ ਮੀਡੀਆ 'ਚ ਬੜੀ ਛੇਤੀ ਉੱਭਰਿਆ ਸਾਡਾ ਆਪਣਾ ਇਹ ਚੈਨਲ ਜਿਹੜਾ ਕਿ ਖਾਸ ਤੌਰ ਦੇ ਉੱਤੇ ਲੋਕਲ ਇੱਥੋਂ ਦੇ ਮੁੱਦਿਆਂ ਨੂੰ ਸਮਝ ਕੇ ਉਹਨਾਂ ਦੀ ਗੱਲ ਕਰਦਾ ਹੈ ਅਤੇ ਸਮੇਂ ਦੀ ਨਬਜ਼ ਦੇ ਉੱਤੇ ਇਹਨਾਂ ਨੇ ਜਿਹੜੀ ਆਪਣਾ ਹੱਥ ਹੈ ਉਹ ਰੱਖਿਆ ਹੋਇਆ, ਨਬਜ਼ ਨੂੰ ਪਛਾਣਦੇ ਨੇ। ਸੋ ਤੁਹਾਡੀ ਸਾਰੀ ਟੀਮ ਨੂੰ ਔਰ ਜਿਹੜੀ ਸਖਤ ਮਿਹਨਤ ਕਰ ਰਹੇ ਹੋ, ਲਗਨ ਨਾਲ ਕੰਮ ਕਰ ਰਹੇ ਹੋ ਔਰ ਬਾਇਸ ਨਹੀਂ ਹੈਗੇ ਔਰ ਉਸ ਲਈ ਤੁਹਾਨੂੰ ਸਭ ਨੂੰ ਮੁਬਾਰਕਬਾਦ। ਜਗਦੀਸ਼ ਜੀ, ਤੁਸੀਂ ਇੱਕ ਜਰਨਲਿਸਟ ਵੀ ਹੋ, ਇੱਕ ਰੀਅਲਟਰ ਵੀ ਹੋ, ਕੈਨੇਡੀਅਨ ਪੰਜਾਬੀ ਪੋਸਟ ਡੇਲੀ ਅਖਬਾਰ ਜਿਹੜੀ ਤੁਸੀਂ ਕੱਢਦੇ ਹੋ ਜੀ। ਉਸ ਤੋਂ ਪਹਿਲਾਂ ਤੁਸੀਂ ਫੈਕਟਰੀ ਦੇ ਵਿੱਚ ਵੀ ਜ਼ਰੂਰ ਕੋਈ ਨਾ ਕੋਈ ਕੰਮ ਕੀਤਾ ਹੋਵੇਗਾ। ਕੁਝ ਸਾਡੇ ਆਡੀਅנס ਨੂੰ ਇਹੋ ਜਿਹੀ ਗੱਲ ਦੱਸੋ ਜਿਹੜੇ ਆਮ ਲੋਕੀ ਨਹੀਂ ਜਾਣਦੇ ਤੁਹਾਡੇ ਬਾਰੇ। ਮੈਂ ਥੋੜ੍ਹਾ ਜਿਹਾ ਆਪਣਾ ਪਹਿਲਾਂ ਤਾਂ ਕੈਰੀਅਰ ਦਾ ਜਿਹੜਾ ਆਪਣੀ ਰੋਜ਼ੀ ਰੋਟੀ ਲਈ ਹੁਣ ਤੱਕ ਕੀਤਾ, ਮੈਂ ਉਹਦਾ 2-3 ਮਿੰਟ ਦੇ ਵਿੱਚ ਜਿਹੜਾ ਸਫ਼ਰ ਹੈ ਉਹ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਦਿੰਦਾ। ਸੋ 1987 ਦੇ ਵਿੱਚ ਮੈਂ ਇੱਥੇ ਆਇਆ ਸੀ। ਮੇਰੇ ਵੱਡੇ ਭੈਣ ਜੀ ਜਿਹੜੇ ਇੱਥੇ ਬ੍ਰਿਟਿਸ਼ ਕੋਲੰਬੀਆ 'ਚ ਰਹਿੰਦੇ ਸੀ, ਉਹਨਾਂ ਦੀ ਸਪਾਂਸਰਸ਼ਿਪ ਦੇ ਨਾਲ, ਪੇਰੈਂਟਸ ਦੇ ਨਾਲ ਮੈਂ ਇੱਥੇ ਆਇਆ ਸੀਗਾ। ਆਈ ਵਾਜ਼ ਡੂਇੰਗ ਮਾਈ ਲਾਅ ਡਿਗਰੀ ਬੈਕ ਹੋਮ ਇਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹਦੇ 1 ਸਾਲ ਲਾਇਆ ਸੀਗਾ। ਉਹ ਸਾਰਾ ਸਾਲ ਛੱਡ ਕੇ ਮੈਂ ਜਦੋਂ ਇੱਥੇ ਆ ਗਿਆ, ਇੱਥੇ ਆ ਕੇ ਆਈ ਟਰਾਈ ਮਾਈ ਬੈਸਟ ਟੂ upgrade my educations and I wanted to be a lawyer here but at that time it was very difficult. ਹੁਣ ਬਹੁਤ ਈਜ਼ੀ ਹੋ ਗਿਆ but ਉਸ ਸਮੇਂ ਪੰਜਾਬ ਤੋਂ ਆ ਕੇ ਕਿਸੇ ਦੀ ਲਾਇਰ ਬਣਨਾ ਮੁਸ਼ਕਿਲ ਸੀਗਾ ਔਰ ਨਾਲ ਦੀ ਨਾਲ ਜਿਹੜਾ ਸਮਾਂ ਬੜਾ ਲੰਮਾ ਸੀ, ਹੁਣ ਇਹਨਾਂ ਨੇ ਬਹੁਤ ਘਟਾ ਦਿੱਤਾ। anyhow I couldn't continue in the law ਅਤੇ ਫਿਰ ਇੱਥੋਂ ਮੈਂ ਕੁਛ ਮਕੈਨੀਕਲ ਇੰਜੀਨੀਅਰਿੰਗ ਦੇ ਡਿਪਲੋਮੇ ਕੀਤੇ ਬ੍ਰਿਟਿਸ਼ ਕੋਲੰਬੀਆ ਦੇ ਕਾਲਜ ਤੋਂ, ਫਰੇਜ਼ਰ ਵੈਲੀ ਕਾਲਜ ਜਿਹੜੀ ਕਿ ਹੁਣ ਯੂਨੀਵਰਸਿਟੀ ਬਣੀ ਹੋਈ ਹੈ। ਫਿਰ ਉੱਥੋਂ ਮੈਂ ਇੱਥੇ ਮੂਵ ਹੋ ਗਿਆ ਟੋਰਾਂਟੋ ਦੇ ਵਿੱਚ ਸੈਂਟੇਨੀਅਲ ਕਾਲਜ ਜਾ ਕੇ ਆਪਣੀ ਐਜੂਕੇਸ਼ਨ ਅਪਗ੍ਰੇਡ ਕੀਤੀ। ਉਸ ਤੋਂ ਬਾਅਦ ਜਿਹੜੀ ਇੱਥੇ ਆ ਕੇ ਜੌਬਸ ਕੀਤੀਆਂ ਮੈਂ, ਡਿਫਰੈਂਟ ਏਰੀਆ ਜੌਬਸ ਕੀਤੀਆਂ ਨੇ। ਮੈਂ 7 ਜੁਲਾਈ ਨੂੰ ਇੱਥੇ ਪਹੁੰਚਿਆ ਸੀਗਾ ਔਰ 8 ਜੁਲਾਈ ਨੂੰ ਮੈਂ 14 ਘੰਟੇ ਕੰਮ ਕੀਤਾ ਸੀਗਾ। ਅੱਛਾ ਜੀ। ਔਰ ਲਗਾਤਾਰ ਉਸ ਤੋਂ ਬਾਅਦ ਪਤਾ ਨਹੀਂ ਉਸ ਦਿਨ ਦਾ, ਤੇ ਲਗਾਤਾਰ ਮੇਰੇ ਲਈ 14 ਘੰਟੇ ਤੋਂ ਘੱਟ ਕਦੇ ਦਿਨ ਹੋਇਆ ਹੀ ਨਹੀਂਗਾ। ਸਵੇਰ ਤੋਂ ਸ਼ੁਰੂ ਹੋ ਕੇ, ਸਵੇਰ ਦਾ ਅਲਾਰਮ 6 ਵਜੇ ਦਾ ਸੈੱਟ ਹੁੰਦਾ ਹੈ, ਉਸ ਤੋਂ ਸ਼ੁਰੂ ਹੋ ਕੇ ਰਾਤ ਦੇ 12 ਵਜੇ ਤੱਕ ਜਾ ਕੇ 12 ਵਜੇ ਜਾ ਕੇ ਬੈੱਡ 'ਤੇ ਸਿੱਧੇ ਹੋਈਦਾ। ਸੋ ਕ੍ਰਾਈਸਲਰ ਦੇ ਨਾਲ ਕੰਮ ਕੀਤਾ ਅਤੇ ਕੈਟਰਪਿਲਰ ਦੇ ਨਾਲ ਅਤੇ ਹੋਰ ਵੱਖ ਜਿਹੜੀਆਂ ਇੱਦਾਂ ਦੀਆਂ ਕੰਪਨੀਆਂ ਨੇ ਉਹਨਾਂ ਨਾਲ ਕੰਮ ਕੀਤਾ। ਉਸ ਤੋਂ ਬਾਅਦ ਫਿਰ ਮੈਂ
1991 ਤੋਂ ਲੈ ਕੇ 1994 ਤੱਕ ਕੈਨੇਡੀਅਨ ਆਰਮੀ ਦੇ ਵਿੱਚ 4 ਸਾਲ ਐਜ਼ ਅ ਰਿਜ਼ਰਵਿਸਟ ਜਿਹੜਾ ਕੰਮ ਕੀਤਾ। ਰਿਜ਼ਰਵਿਸਟ ਦੀ ਜੌਬ ਜ਼ਿਆਦਾਤਰ ਪਾਰਟ ਟਾਈਮ ਹੁੰਦੀ ਹੈ, ਬਟ ਵਿੱਚ ਜ਼ਿਆਦਾਤਰ ਮੈਜੋਰਟੀ ਟਾਈਮ ਬਿਕੋਜ਼ ਆਈ ਵਾਜ਼ ਵਿਦ EME ਜਿਹੜੇ ਹੈਗੇ ਨੇ ਮਿਲਟਰੀ ਦੇ ਵਿੱਚ ਉਹ ਸਮਝਦੇ ਨੇ ਇਸ ਬ੍ਰਾਂਚ ਇੰਜੀਨੀਅਰਸ ਔਰ ਮੈਕੈਨੀਕਲ ਜਿਹੜੇ ਉਹਦੇ ਵਿੱਚ ਫਿਰ ਮੈਨੂੰ ਕੁਝ ਸਮਾਂ ਜ਼ਿਆਦਾਤਰ ਕਿਉਂਕਿ ਘਾਟ ਸੀਗੀ ਇਸ ਟ੍ਰੇਡ ਦੇ ਵਿੱਚ, ਉਹਦੇ 'ਚ ਫੁੱਲ ਟਾਈਮ ਦੇ ਤੌਰ 'ਤੇ ਵੀ ਮੈਂ ਕਾਫੀ ਸਮਾਂ ਜਿਹੜਾ ਆਪਦਾ ਕੰਮ ਕੈਨੇਡੀਅਨ ਆਰਮੀ ਦੇ ਨਾਲ ਕਰਦਾ ਰਿਹਾ। ਉਸ ਤੋਂ ਬਾਅਦ ਫਿਰ 2002 ਦੇ ਵਿੱਚ ਜਿਹੜਾ ਮੈਂ ਇਹ ਆਪਣਾ ਪੰਜਾਬੀ ਪੋਸਟ ਰੋਜ਼ਾਨਾ ਅਖਬਾਰ ਆ ਜਿਹੜਾ ਇੱਕ ਬੜਾ ਜ਼ੋਖਮ ਭਰਿਆ ਕੰਮ ਸੀਗਾ ਉਹ ਕੀਤਾ, ਰੇਡੀਓ ਚਲਾਇਆ ਤੇ ਫਿਰ ਜਾ ਕੇ 2011 'ਚ ਰੀਅਲਟਰ ਬਣਿਆ। ਔਰ ਮੈਂ ਅਕਸਰ ਕਹਿਣਾ ਹੁੰਦਾ ਮੀਡੀਆ ਨੇ ਬੱਲੇ ਬੱਲੇ ਬਥੇਰੀ ਕਰਾਤੀ ਸੀ ਪਰ ਧੰਨ ਨਹੀਂ ਕਰਵਾਈ ਸੀ, ਧੰਨ ਆ ਕੇ ਜਿਹੜੀ ਰੀਅਲ ਸਟੇਟ ਦੇ ਵਿੱਚ ਕੀਤੀ ਹੈ। ਤੇ ਹੁਣ ਉਸ ਤੋਂ ਬਾਅਦ ਵਾਪਸ ਇੱਥੇ ਤੁਹਾਡੇ ਸਾਹਮਣੇ ਇਸ ਪੋਲੀਟਿਕਸ ਦੇ ਵਿੱਚ ਆ। ਪੋਲੀਟਿਕਸ ਦੇ ਵਿੱਚ ਮੈਂ ਕਿਸ ਤਰ੍ਹਾਂ ਆਇਆ ਕਿਉਂਕਿ ਸ਼ੁਰੂ ਦੇ ਵਿੱਚ ਜਦ ਮੈਂ ਆਇਆ the day I landed here in Toronto we started Tobico Sports and Culture Club ਜਿੱਥੇ ਵਿੱਚ ਭੰਗੜੇ ਦੀਆਂ ਅਸੀਂ ਤਿਆਰੀ ਕਰਵਾਈ ਔਰ ਗਿੱਧੇ ਦੀਆਂ ਟੀਮਾਂ ਬਣਾਈਆਂ। ਉਸ ਤੋਂ ਬਾਅਦ we started coaching soccer ਤੇ ਕਬੱਡੀ, ਠੀਕ ਹੈ, ਤੇ ਉਸ ਤੋਂ ਬਾਅਦ ਟਰੈਕ ਐਂਡ ਫੀਲਡ ਦੇ ਲਈ ਬੱਚਿਆਂ ਨੂੰ ਤਿਆਰ ਕੀਤਾ, ਕਾਫੀ ਮਿਹਨਤ ਕੀਤੀ। ਟੋਬੀਕੋ ਸਪੋਰਟਸ ਐਂਡ ਕਲਚਰ ਕਲੱਬ ਦੈਨ ਕੈਂਸਿਕ ਕਲਚਰ ਸੈਂਟਰ ਦੇ ਨਾਲ ਇਨਵੋਲਵ ਹੋ ਗਏ। ਉਸ ਤੋਂ ਬਾਅਦ ਲਗਾਤਾਰ ਕੈਂਸਿਕ ਕਲਚਰ ਸੈਂਟਰ ਨਾਲ ਚੱਲਿਆ ਰਿਹਾ। But there's many organizations that I worked with them and spent thousands and thousands of hours of volunteers. ਹੁਣ ਸਭ ਜਦੋਂ volunteers ਕੰਮ ਦੀ ਗੱਲ ਆਉਂਦੀ ਹੈ ਤਾਂ ਇਹ ਨਹੀਂ ਕਿ ਮੈਂ ਕਿਤੇ ਇੱਕ ਦਿਨ ਜਾ ਕੇ ਇਵੈਂਟ ਤੇ ਜਾ ਕੇ $200-500 ਦੇ ਕੇ ਕਹਿਤਾ ਵੀ ਜਗਦੀਸ਼ ਗਰੇਵਾਲ ਇੱਥੇ ਇਸ ਸੰਸਥਾ ਦੇ ਵਿੱਚ ਇਨਵੋਲਵ ਸੀਗਾ। No, I have worked passionately with so many organizations, be it with children's organizations, senior organizations, or ਸਾਡੇ youth the adults the organization ਹੈ। So that's the reason ਕਿ Guru Gobind Singh Children's Foundation has honored me as a role model in 1999। So ਉਸ ਤੋਂ ਬਾਅਦ ਹੋਰ ਬਹੁਤ ਸਾਰੇ ਜਿਹੜੇ ਮਾਣ ਸਨਮਾਨ ਇਸ ਕਮਿਊਨਿਟੀ ਨੇ ਦਿੱਤੇ ਆ। ਸੋ ਇਸ ਤਰ੍ਹਾਂ ਦਾ ਮੇਰਾ ਹੁਣ ਤੱਕ ਸਫ਼ਰ ਇਸ ਟੋਰਾਂਟੋ ਦੀ ਧਰਤੀ ਦੇ ਉੱਤੇ ਰਿਹਾ ਹੈ। ਵੈਸੇ ਮਨਨ ਜੀ ਇੱਕ ਜਰਨਲਿਸਟ ਦੀ ਇੰਟਰਵਿਊ ਲੈਣਾ ਬੜਾ ਜ਼ੋਖਮ ਭਰਿਆ ਕੰਮ ਹੁੰਦਾ ਜਿਹੜਾ ਸਾਡੇ ਅੱਜ ਸਾਡੇ ਵੰਡੇ ਆ ਗਿਆ ਕਿਉਂਕਿ ਜਿਸ ਹਿਸਾਬ ਦੇ ਨਾਲ ਇਹ ਬ੍ਰੇਕਾਂ ਲਾ ਨਹੀਂ ਰਹੇ ਮੈਨੂੰ ਲੱਗਦਾ ਤੇ ਸਾਡੇ ਵਾਸਤੇ ਹੁਣ ਬਚਣਾ ਨਹੀਂ। ਸੋ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ 1 ਘੰਟੇ ਦੀ ਆਪਣੀ ਗੱਲ ਕਰੀਏ। ਤੁਹਾਨੂੰ ਸਵਾਲ ਦੇਖੋ ਹੁਣ ਉਹ ਪੋਲੀਟੀਸ਼ੀਅਨ ਦੇ ਰੰਗ ਵਿੱਚ ਨੇ ਨਾ ਇਸ ਕਾਰਨ ਮਨਨ ਜੀ ਵਾਕਈ ਪੋਲੀਟਿਕਸ ਦੇ ਵਿੱਚ ਆ ਗਏ ਆ ਪਰ ਮੇਰੇ ਦੋਸਤ ਰਣਧੀਰ ਰਾਣਾ ਜੀ ਅਕਸਰ ਕਹਿੰਦੇ ਹੁੰਦੇ ਆ ਕਿ ਜਰਨਲਿਸਟ ਦੇ ਵਾਂਗੂ ਸਵਾਲ ਦੀ ਹਿੱਕ ਦੇ ਵਿੱਚ ਸਿੱਧਾ ਨਾ ਵੱਜਿਆ ਕਰ, ਆਸ-ਪਾਸ ਦੀ ਲੰਘ ਜਿਆ ਕਰ, ਗੱਲ ਗੋਲ-ਮੋਲ ਕਰ ਜਿਆ ਕਰਕੇ ਹਾਲੇ ਵੀ ਜਿਹੜਾ ਮੇਰਾ ਉਹ ਸੁਭਾਅ ਆ ਕਿ ਸਵਾਲ ਦੀ ਹਿੱਕ ਦੇ ਵਿੱਚ ਸਿੱਧਾ ਵੱਜਣ ਵਾਲਾ ਉਹ ਮੈਂ ਕਦੇ ਪੰਗਾ ਜਿਹੜਾ ਲੈ ਲੈਣਾ। ਗਰੇਵਾਲ ਸਾਹਿਬ ਇਹ ਜਿਹੜੀ ਕ੍ਰਾਈਸਲਰ ਦੀ ਜੌਬ ਬੜੀ ਪ੍ਰੋਮੀਨੈਂਟ ਜੌਬ ਆ ਜੀ ਤੇ ਇੰਨੀ ਵਧੀਆ ਜੌਬ ਤੁਸੀਂ ਆਹ ਵਾਲੇ ਪਲਾਂਟ ਦੇ ਵਿੱਚ ਜੌਬ ਕਰਦੇ ਸੀਗੇ ਆਪਣਾ ਵਿਲੀਅਮ ਪਾਰਕ ਵਾਲੇ ਨਹੀਂ ਮੈਂ ਇੱਥੇ ਡਿਕਸੀ ਕ੍ਰਾਈਸਲਰ ਦੇ ਨਾਲ ਟੈਕਨੀਸ਼ੀਅਨ ਦੇ ਤੌਰ ਤੇ ਕੰਮ ਕਰਦਾ ਸੀਗਾ। ਪਰ ਗੱਲ ਇਹ ਹੈ ਕਿ ਤੁਸੀਂ ਇਹ ਦੱਸੋ ਕਿ ਕਿੰਨੇ ਟੈਕਨੀਸ਼ੀਅਨਸ ਨੇ ਜਿਹੜੇ ਕ੍ਰਾਈਸਲਰ ਨਾਲ ਕੰਮ ਕਰਦੇ ਨੇ, ਕਿੰਨੀ ਉਹਨਾਂ ਦੀ ਗਿਣਤੀ ਹੋਊਗੀ? Thousands, right? Maybe more than thousands, many thousands. But ਇੱਥੇ ਡੇਲੀ ਅਖਬਾਰ ਦੇ ਕਿੰਨੇ ਐਡੀਟਰ ਨੇ ਪੰਜਾਬ ਤੋਂ ਬਾਹਰ? ਬਿਲਕੁਲ ਨਹੀਂ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ। ਤੁਸੀਂ That's only me. So ਘਰ ਦੇ ਆਖਦੇ ਸੀਗੇ, ਸਾਰੇ ਆਖਦੇ ਸੀਗੇ, ਮੈਨੂੰ ਇੱਕੋ ਹੀ ਜਵਾਬ ਹੁੰਦਾ ਸੀਗਾ, ਦੇਖੋ there's so many mechanics, so many technicians are out there, but ਇੱਕ ਜੇ ਇਤਿਹਾਸ ਲਿਖਿਆ ਜਾਊਗਾ ਉਹਦੇ 'ਚ ਲਿਖਿਆ ਜਾਊਗਾ ਕਿ ਕਿਸੇ ਨੇ ਇੱਥੇ ਆ ਕੇ ਡੇਲੀ ਅਖਬਾਰ ਨੂੰ ਇਸ ਤਰ੍ਹਾਂ ਚਲਾਇਆ। ਔਰ ਪੰਜਾਬ ਤੋਂ ਬਾਹਰ ਇੱਕੋ ਇੱਕ ਭਾਵੇਂ ਕੰਪੀਟੀਸ਼ਨ ਦੇ ਵਿੱਚ ਵੀ ਆਏ, ਉਹਨਾਂ ਨੇ ਬਹੁਤ ਅੱਛਾ ਕੰਪੀਟੀਸ਼ਨ ਦਿੱਤਾ, ਆਪਣੇ ਅਖਬਾਰ ਰਨ ਕੀਤੇ ਔਰ ਇਹਨਾਂ ਨੂੰ ਸ਼ੁਰੂ ਕਰਨ ਵਾਲੇ ਵੀ ਭਾਵੇਂ ਕੋਈ ਹੋਰ ਟੀਮ ਸੀ, but the way I took it over and ran it till now, so it took a lot of work. ਤੁਹਾਡੇ ਤੋਂ ਪਹਿਲਾਂ ਗਰੇਵਾਲ ਸਾਹਿਬ ਮੱਲੀ ਸਾਹਿਬ ਐਮਪੀ ਬਣੇ ਨੇ, ਪਰਮ ਗਿੱਲ ਹੁਣੀ ਐਮਪੀ, ਡਾਕਟਰ ਰੂਬੀ ਢਾਲਾ ਵੀ ਐਮਪੀ ਬਣੇ ਨੇ, ਨੀਨਾ ਗਰੇਵਾਲ ਐਂਡ ਲਿਸਟ ਗੋਜ਼ ਔਨ। ਜੀ ਕਿਹੜੇ ਕੰਮ ਹੈ ਜਿਹੜੇ ਉਹਨਾਂ ਨੇ ਨਹੀਂ ਕੀਤੇ ਜਿਹਦੇ ਕਰਕੇ ਤੁਸੀਂ ਹੁਣ ਇੱਥੇ ਜੰਪ ਕੀਤਾ? ਵਾਈ ਪੋਲਿਟਿਕਸ? ਜਾਂ ਫਿਰ ਇਹ ਸਿਰਫ ਤੁਸੀਂ ਆਪਣੀ ਈਗੋ ਸੈਟੀਸਫੈਕਸ਼ਨ ਵਾਸਤੇ ਆਏ ਹੋ? ਦੇਖੋ ਈਗੋ ਸੈਟਿਸਫੈਕਸ਼ਨ ਈਗੋ ਵਾਲੀ ਗੱਲ ਨਹੀਂ ਮੈਂ ਇਸ ਤੇ ਕਹਾਂਗਾ ਕਿ ਕੋਈ ਮੇਰੇ 'ਚ ਇੱਦਾਂ ਦੀ ਈਗੋ ਹੈ। ਈਗੋ ਤੁਸੀਂ ਦੇਖੇ ਹੈ ਕਿ ਬੀਇੰਗ ਐਡੀਟਰ ਆਫ ਡੇਲੀ ਨਿਊਜ਼ਪੇਪਰਸ ਤੇ ਅਖਬਾਰ ਤੇ ਫਿਰ ਹੋਰ ਸਾਰਾ ਕੁਝ ਕਰਨ ਦੀ ਬਜਾਏ ਯੂ ਹੈਵ ਸੀਨ ਮੀ ਆਈ ਵਿਨ ਟੂ ਸੋ ਮੈਨੀ ਇਵੈਂਟਸ ਜਿੱਥੇ ਕਿਸੇ ਨੇ ਬਿਠਾਇਆ ਔਰ ਮੈਂ ਕਮਿਊਨਿਟੀ ਇਸ ਚੀਜ਼ ਦੀ ਗਵਾਹ ਆ। ਕਦੇ ਇਹ ਨਹੀਂ ਕਿਹਾ ਕਿ ਮੈਂ ਮੂਰਲੀ ਰੋਅ ਦੇ ਵਿੱਚ ਬੈਠਣਾ, ਪਿਛਲੀ ਰੋਅ 'ਚ ਬੈਠਣਾ, ਉੱਥੇ ਬੈਠਣਾ, ਇੱਥੇ ਬੈਠਣਾ, ਉਹਦੇ ਨਾਲ ਬੈਠਣਾ। ਜਿੱਥੇ ਇਵੈਂਟਸ ਦੇ ਵਿੱਚ ਕਿਤੇ ਵੀ ਗਿਆ ਆਪਦਾ ਉੱਥੇ ਬੈਠੇ ਆ, ਕੋਈ ਕਿਤੇ ਈਗੋ ਨਹੀਂ ਦਿਖਾਈ। ਜੇ ਕਿਸੇ ਨੇ 10 ਬੰਦਿਆਂ ਨੇ ਵੀ ਕਮਿਊਨਿਟੀ 'ਚ ਕੋਈ ਇਵੈਂਟ ਕੀਤਾ ਆ ਤੇ ਮੈਨੂੰ ਸੱਦਿਆ, ਮੈਂ ਉੱਥੇ ਵੀ ਗਿਆ। ਜੇ ਕਿਸੇ ਨੇ 1000 ਬੰਦਿਆਂ ਦਾ ਇਵੈਂਟਸ ਕੀਤਾ ਮੈਂ ਉੱਥੇ ਵੀ ਗਿਆ। ਮੈਂ ਪ੍ਰਧਾਨ ਮੰਤਰੀ ਦੇ ਜਹਾਜ਼ ਦੇ ਵਿੱਚ ਵੀ ਫਲਾਈ ਕੀਤਾ। I was the only person who sat with the Prime Minister in the cabinet when he flew to India। ਤੋਂ ਉਸ ਤੋਂ ਬਾਅਦ then ਪ੍ਰਧਾਨ ਮੰਤਰੀ ਦਾ ਜਹਾਜ਼ ਹੋਵੇ ਤੇ ਮੈਂ ਉਹਦੇ ਕਾਕਪਿਟ ਦੇ ਵਿੱਚ ਬੈਠਾ ਹੋਵਾਂ। That was an honor for me। ਔਰ 2 ਵਾਰੀ ਇੱਥੋਂ ਦੇ ਲੈਫਟੀਨੈਂਟ ਗਵਰਨਰ ਨੇ ਮੈਨੂੰ honor ਕੀਤਾ ਹੋਵੇ ਮੈਡਲ ਦੇ ਨਾਲ।
ਬੈਸਟ ਜਰਨਲਿਸਟ ਤੇ ਬੈਸਟ ਨਿਊਜ਼ਪੇਪਰ ਰਨ ਕਰਨ ਦੇ ਲਈ, ਔਰ ਰਾਇਟਸਨ ਯੂਨੀਵਰਸਿਟੀ ਨੇ ਸਟੱਡੀ ਕੀਤਾ ਹੋਵੇ ਉਸ ਦੇ ਉੱਤੇ। ਮੈਂ ਉੱਥੇ ਜਾ ਕੇ ਸਪੀਚਸ ਦਿੱਤੀਆਂ। ਹੁਣ ਅੱਜ ਵੀ ਰਾਇਟਸਨ ਯੂਨੀਵਰਸਿਟੀ ਦੇ ਉੱਤੇ ਪੰਜਾਬੀ ਪੋਸਟ ਦਾ ਕੰਪੈਰੀਜ਼ਨ ਪਿਆ ਆ, ਬਹੁਤ ਵੱਡੇ ਕੰਪੈਰੀਜ਼ਨ ਪਏ ਨੇ, ਲਗਾਤਾਰ 2-3 ਕੰਪੈਰੀਜ਼ਨ ਪਏ ਨੇ ਕੈਨੇਡੀਅਨ ਪੰਜਾਬੀ ਪੋਸਟ ਅਖਬਾਰ ਦੇ, ਜਿਹੜੇ ਕਿ ਤੁਸੀਂ ਦੂਸਰੀਆਂ ਕਮਿਊਨਿਟੀਆਂ ਦੇ, ਜਿਹ 'ਚ ਰਸ਼ੀਅਨ ਕਮਿਊਨਿਟੀ ਆ, ਜੀ ਚਾਈਨੀਜ਼ ਕਮਿਊਨਿਟੀ ਆ, ਹਾਲਾਂਕਿ ਚਾਈਨੀਜ਼ ਕਮਿਊਨਿਟੀ ਦੇ ਬੜੇ ਵੱਡੇ ਪੇਪਰ ਨੇ, ਬਟ ਯੂ ਰੀਡ ਇਟ ਯੋਰਸੈਲਫ, ਗੋ ਔਨ ਦ ਵੈਬਸਾਈਟ ਰਾਇਟਸਨ ਯੂਨੀਵਰਸਿਟੀ ਪੰਜਾਬੀ ਪੋਸਟ ਦਾ ਤੁਸੀਂ ਪਾਓਗੇ ਜਦੋਂ, ਤਾਂ ਤੁਹਾਨੂੰ ਇੱਕ ਬੜਾ ਵੱਡਾ ਡਿਟੇਲ ਆ ਜਾਏਗਾ ਸਾਡੇ ਐਡੀਟੋਰੀਅਲਸ ਦੀ ਲੜੀਜ਼ ਦੇ ਉੱਤੇ ਕੀ ਕੀ ਅਸੀਂ ਕੀਤਾ। ਸੋ ਰਾਇਟਸਨ ਯੂਨੀਵਰਸਿਟੀ ਵਰਗੇ ਜਦੋਂ ਸਾਰਾ ਕੁਛ, ਇਹ ਸਾਰਾ ਕੁਛ ਕਰਦਿਆਂ ਹੋਇਆ ਫਿਰ ਮੈਂ ਆਮ ਲੋਕਾਂ ਦੇ ਵਿੱਚ ਆਮ ਵਾਂਗੂ ਵਿਚਰਦਾ। ਕੋਈ ਈਗੋ ਵਾਲੀ ਗੱਲ ਨਹੀਂ, ਮੈਂ ਈਗੋ ਸੈਟੀਸਫੈਕਸ਼ਨ ਦੀ ਗੱਲ ਕੀਤੀ ਸੀ, ਤੁਸੀਂ ਗਲਤ ਲੈ ਗਏ। ਈਗੋ ਸੈਟੀਸਫੈਕਸ਼ਨ, ਹਰ ਬੰਦਾ ਆਪਣੀ ਈਗੋ ਸੈਟੀਸਫੈਕਸ਼ਨ ਵਾਸਤੇ ਕੰਮ ਕਰਦਾ, ਹੋ ਸਕਦਾ ਅਸੀਂ ਵੀ ਮਾਈਕ ਇਸ ਕਰਕੇ ਫੜਿਆ ਹੋਵੇ। ਨਹੀਂ, ਜਿਹੜਾ ਪ੍ਰਾਈਮ ਮਿਨਿਸਟਰ ਦੇ ਜਹਾਜ਼ ਵਾਲੀ ਤੁਸੀਂ ਗੱਲ ਕੀਤੀ ਆ, ਉਹਦੇ ਵਿੱਚ ਤੇ ਚਲੋ ਮੇਰਾ ਖਿਆਲ ਉਹ $65 ਦੇ ਕੇ ਹਰ ਇੱਕ ਨੂੰ ਇਨਵੀਟੇਸ਼ਨ ਆ ਗਿਆ ਸੀਗਾ। ਪਰ ਮੈਂ ਜਿਹੜੀ ਤੁਹਾਡੀ ਅਚੀਵਮੈਂਟ ਮੰਨਦਾ ਨਾ ਗਰੇਵਾਲ ਸਾਹਿਬ, ਇੱਕ ਸੈਕਿੰਡ let me clear you with the $6,500. Yes, they put a pool together for all the journalists who put money into it, $6,500, but they were not all allowed on the same plane. So many of them they flew on the ਤੁਹਾਡੀ ਜਿਹੜੀ ਮੈਂ ਅਚੀਵਮੈਂਟ ਮੰਨਦਾ ਕਿ ਤੁਸੀਂ ਡਾਲਟਨ ਮੈਕੈਂਟੀ ਉਹਨਾਂ ਦੇ ਬਹੁਤ ਕਲੋਜ਼ ਸੀਗੇ, ਕਿਉਂਕਿ ਜਦੋਂ ਤੁਸੀਂ ਇੰਗਲਿਸ਼ ਦਾ ਆਪਣਾ ਮੈਗਜ਼ੀਨ ਸਟਾਰਟ ਕੀਤਾ ਤੇ ਆਈ ਵਾਸ ਪਾਰਟ ਆਫ ਦੈਟ ਜਿਹੜਾ ਪ੍ਰੋਗਰਾਮ ਜਿਹੜਾ ਇੱਥੇ ਨੈਸ਼ਨਲ ਬੈਂਕੁਏਟ ਹਾਲ ਦੇ ਵਿੱਚ ਹੋਇਆ ਸੀ। ਡਾਲਟਨ ਮੈਕੈਂਟੀ ਐਕਚੁਅਲੀ ਲਾਂਚ ਦੈਟ ਨਿਊਜ਼ਪੇਪਰ, ਸੋ ਪ੍ਰੀਮੀਅਰ ਦੇ ਨਾਲ 2 ਵਾਰੀ ਇੰਡੀਆ ਜਾਣ ਦਾ ਮੌਕਾ ਮਿਲਿਆ। ਸੋ ਬੋਥ ਪ੍ਰੀਮੀਅਰ ਡਾਲਟਨ ਮੈਕੈਂਟੀ ਐਂਡ ਪ੍ਰਾਈਮ ਮਿਨਿਸਟਰ ਸਟੀਵਨ ਹਾਰਪਰ, before I got into the politics, they knew me by the first name, they know my sons, both of them, they know my son Hardeep's by first name. ਕਿਉਂਕਿ ਤੁਸੀਂ ਜਦੋਂ ਹਰ ਵਾਰਾਂ ਤੇ ਗਾਰਡਨ ਪਾਰਟੀ ਦੇ ਵਿੱਚ ਜਾਣਾ ਤੇ ਨਾਲ ਚਲੋ ਨਾ you know that I met you there a couple times ਤੇ ਜੀ। ਸੋ ਪੋਲਿਟਿਕਸ ਕਿਵੇਂ ਆਇਆ? ਬਿਲਕੁਲ ਜਿਹੜੀ ਗਰੇਵਾਲ ਸਾਹਿਬ, ਜਿਹੜੀ ਤੁਹਾਡੀ ਟਰਾਂਸਫਾਰਮੇਸ਼ਨ ਹੋਈ, ਤੁਸੀਂ ਰਿਜ਼ਰਵਿਸਟ ਦੇ ਤੌਰ ਤੇ ਵੀ ਕੰਮ ਕੀਤਾ, ਮੀਡੀਆ ਦੇ ਵਿੱਚ ਵੀ ਆਪਣਾ ਨਾਮ ਰੋਸ਼ਨ ਕੀਤਾ, ਕਮਿਊਨਿਟੀ ਦਾ ਰੀਅਲਟਰ ਦੇ ਵਿੱਚ ਵੀ ਤੁਸੀਂ ਧੰਨ ਕਰਾਈ ਹੈ, ਉਸ ਤੋਂ ਬਾਅਦ ਹੁਣ ਪੋਲਿਟਿਕਸ ਦਾ ਜਿਹੜੀ ਟਰਾਂਸਫਾਰਮੇਸ਼ਨ ਹੈ, ਇਸ ਪੜਾਅ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ ਜੀ? ਇਸ ਵੇਲੇ ਤੁਸੀਂ ਆਪਣੇ ਆਪ ਨੂੰ ਕੀ ਸਮਝਦੇ, ਕੀ ਤੁਹਾਨੂੰ ਰੋਲ ਦੇ ਵਿੱਚ ਮਜ਼ਾ ਆ ਰਿਹਾ ਹੈ, ਨਸ਼ਾ ਆ ਰਿਹਾ, ਕਿਸ ਚੀਜ਼ ਦਾ ਤੁਹਾਨੂੰ ਇਸ ਵੇਲੇ? ਪਹਿਲੇ ਤਾਂ ਜਿਹੜਾ ਵਧੀਆ ਚੰਗਾ ਲੱਗ ਰਿਹਾ ਕਿ ਇੱਕ ਲਿਬਰਲ ਦੇ ਸਟਾਰ ਕੈਂਡੀਡੇਟ ਦੇ ਨਾਲ ਮੈਂ ਜਿਹੜੀ ਇਲੈਕਸ਼ਨ ਆ ਉਹ ਲੜ ਰਿਹਾ, ਜੋ ਕਿ ਨਵਦੀਪ ਬੈਂਸ ਨੇ। ਠੀਕ ਹੈ, no doubt liberal thinks that he's the star candidate, but I'm running against him. So ਇਸ ਚੀਜ਼ ਦੇ ਉੱਤੇ ਥੋੜਾ ਆਪਾਂ ਕੰਪੇਅਰ ਕਰ ਸਕਦੇ ਕੇਜਰੀਵਾਲ ਬਨਾਮ ਮੋਦੀ। ਨਹੀਂ, I don't know. ਕੁਝ ਨਾ ਕੁਝ ਰਾਇਸਨ ਦਾ ਵੀ ਕੰਬੀਨੇਸ਼ਨ ਹੈ। ਤੁਸੀਂ ਰਾਇਸਨ ਦੀ ਗੱਲ ਕੀਤੀ, ਉਹ ਵੀ ਰਾਇਸਨ ਦੇ ਵਿਜ਼ਿਟਿੰਗ ਪ੍ਰੋਫੈਸਰ ਜਾਂ ਕੁਝ ਪ੍ਰੋਫੈਸਰ there. I've been a visiting journalist there. ਠੀਕ ਹੈ। ਰਾਇਸਨ ਦੇ ਸਟੂਡੈਂਟਸ ਨੇ ਕਾਫੀ ਮੇਰੇ ਨਾਲ ਇੰਟਰਵਿਊਜ਼ ਕੀਤੀਆਂ ਨੇ, but for somehow ਉਹਨਾਂ ਨੇ ਜੋ ਡਾਕੂਮੈਂਟਰੀ ਤਿਆਰ ਕੀਤੀ ਸੀ ਉਹ 'ਚ ਕੁਝ ਹਿਚਸ ਸਨ, couldn't get released, but I worked with the students, journalists ਜਿਹੜੇ ਉੱਥੋਂ ਸਟੂਡੈਂਟਸ ਨੇ ਜਰਨਲਿਜ਼ਮ ਦੇ, ਉਹਨਾਂ ਨਾਲ ਮੈਂ ਕਾਫੀ ਜਿਹੜਾ ਕੰਮ ਆ ਉਹ ਕੀਤਾ। But the thing is, I'm the community person. You have seen me that ਕੋਈ ਮੈਨੂੰ ਗੱਲ ਦੱਸ ਦਿਓ ਕਮਿਊਨਿਟੀ ਦੀ ਕਿ ਜੇ ਕੁਝ ਵਾਪਰ ਰਿਹਾ ਹੋਵੇ ਤੇ ਮੈਂ ਉੱਥੇ ਹਾਜ਼ਰ ਨਾ ਹੋਇਆ ਹੋਵਾਂ, ਉਹਦੇ ਤੇ ਆਪਣਾ ਓਪੀਨੀਅਨ ਨਾ ਰੱਖਿਆ ਹੋਵੇ, ਉਹਦੇ 'ਚ ਮੈਂ ਆਪਣਾ ਪਾਰਟਿਸਿਪੇਸ਼ਨ ਨਾ ਕੀਤਾ ਹੋਵੇ। ਸੋ ਆਈ ਐਮ ਦ ਕਮਿਊਨਿਟੀ ਪਰਸਨ। ਬਹੁਤ ਸਾਰੇ ਜਿਹੜੇ ਸਾਡੇ ਜਿਹੜੇ ਪੋਲੀਟੀਕਲ ਲੀਡਰਸ ਨੇ ਉਹ ਜਿਹੜੇ ਪੈਸ਼ਨੇਟਲੀ ਕੰਮ ਨਹੀਂ ਕਰ ਸਕਦੇਗੇ, ਉਹਨਾਂ 'ਚ ਪੈਸ਼ਨ ਨਹੀਂ ਹੁੰਦੀਗੀ। ਦੇ ਆਰ ਸਟਿਲ ਦੇ ਕੈਰੀਅਰ ਪੋਲੀਟੀਸ਼ੀਅਨਸ, ਦੇ ਆਰ ਪ੍ਰੋਫੈਸ਼ਨਲ ਪੋਲੀਟੀਸ਼ੀਅਨਸ, ਦੇ ਡੋਂਟ ਹੈਵ ਦੈਟ ਪੈਸ਼ਨ ਟੂ ਵਰਕ ਵਿਦ ਦ ਕਮਿਊਨਿਟੀ। ਸੋ ਆਈ ਹੈਵ ਦੈਟ ਪੈਸ਼ਨ ਟੂ ਵਰਕ ਵਿਦ ਦ ਕਮਿਊਨਿਟੀ। ਜਰਨਲਿਸਟ ਇੱਕ ਜਿਹੜਾ ਪੋਲੀਟੀਸ਼ੀਅਨਸ ਦਾ ਜਾਂ ਪੋਲੀਟਿਕਸ ਦਾ ਵਾਚ ਡੌਗ ਮੰਨਿਆ ਜਾਂਦਾ ਹੈ। ਜੀ, ਠੀਕ ਹੈ ਨਾ ਜੀ। ਤੁਸੀਂ ਕੀ ਸਮਝਦੇ ਹੋ ਕਿ ਇਹਦੇ ਵਿੱਚ ਕੋਈ ਬੁਰਾਈ ਨਹੀਂ ਆ ਜੇ ਇੱਕ ਜਰਨਲਿਸਟ ਪੋਲੀਟੀਸ਼ੀਅਨ ਬਣ ਜੇ? No, actually, journalist, I will say, is a more learned person. Being a journalist, ਮਿਊਨਿਸਪਲ ਜਿਹੜੀ ਆਪਣੀ ਪਾਲਿਸੀ ਜਿੰਨੀਆਂ ਵੀ ਚੇਂਜ ਹੁੰਦੀਆਂ ਰਹੀਆਂ ਨੇ, ਜੋ ਆਪਣੀ ਮਿਊਨਿਸਪੈਲਿਟੀ, ਚਾਹੇ ਉਹ ਬਰੈਂਪਟਨ ਸਿਟੀ ਹੈ, ਚਾਹੇ ਉਹ ਮਿਸਿਸਾਗਾ ਸਿਟੀ ਹੈ, ਕਿੰਨਾ ਅਸੀਂ ਉਸ ਦੇ ਬਾਰੇ 'ਚ ਲਿਖਦੇ ਰਹੇ ਹਾਂ, ਕਿੰਨਾ ਉਸ ਦੇ ਬਾਰੇ 'ਚ ਗੱਲ ਕਰਦੇ ਰਹੇ ਹਾਂ। ਸੇਮ ਵੇ ਵੈਨ ਇਟ ਕਮਸ ਟੂ ਦ ਪ੍ਰੋਵਿੰਸ਼ੀਅਲ ਗਵਰਨਮੈਂਟ, ਆਲ ਦੋ 3 ਗਵਰਨਮੈਂਟਸ ਦੇ ਤਿੰਨੇ ਪਾਰਟੀਜ਼ ਦੇ ਜਿਹੜੇ ਉਹਨਾਂ ਦੇ ਬਾਰੇ ਕਿੰਨੀ ਗੱਲ ਕਰਦੇ ਰਹੇ। ਸੇਮ ਵੇ ਆਪਣੇ ਫੈਡਰਲ ਲੈਵਲ ਦੇ ਉੱਤੇ ਜਸਟਿਨ ਟਰੂਡੋ ਨਾਲ ਵੀ ਆਪਾਂ ਇੰਟਰਵਿਊ ਕਰ ਚੁੱਕੇ ਹਾਂ ਰੇਡੀਓ ਦੇ ਉੱਤੇ, ਆਪਣੇ ਦੇ ਥਾਮਸ ਮਲਕੇਅਰ ਨਾਲ ਵੀ, ਤੇ ਆਪਣੇ ਦੇ ਸਟੀਵਨ ਹਾਰਪਰ ਨਾਲ ਵੀ। I was honored to be the only journalist Punjabi community which we had so many roundtable meetings with Prime Minister, and then with the one-on-one interviews with him, right? So ਇਹ ਸਾਰਾ ਕੁਝ ਦੇਖਦੇ ਹਾਂ, ਸਾਰਾ ਕੁਝ ਭਾਂਪਦੇ ਹਾਂ। So I learned the policies of all 3 parties. I learned the policies of all 3
level of the governments, चाहे municipal है, चाहे provincial है, चाहे federal है. So there's something was telling me that our ਜਿਹੜਾ thoughts ਨੇ, our values ਨੇ, ਜਿਹੜੀਆਂ ਸਾਡੀਆਂ values ਨੇ immigrants ਦੀਆਂ, they are more aligned towards the conservatives. So that's how I picked the conservative, and that's how I got into it, that I want to run from this area. If I can serve this community with my limited sources up to this, then if community will give me this mandate to serve from a public office, I will do a much better job than my opponents. ਗਰੇਵਾਲ ਸਾਹਿਬ, ਤੁਸੀਂ ਕਮਿਊਨਿਟੀ ਨੂੰ ਗਰੋ ਹੁੰਦੇ ਦੇਖਿਆ ਪਿਛਲੇ ਆਪਣੇ 15 ਸਾਲਾਂ ਦੇ ਲੰਬੇ ਮੀਡੀਆ ਦਾ ਜਿਹੜਾ ਤੁਹਾਡਾ ਪਲੇਟਫਾਰਮ ਕੈਰੀਅਰ ਰਿਹਾ ਹੈ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਬਹੁਤ ਸਾਰੇ ਇਸ਼ੂਜ਼ ਨੇ ਸਾਡੀ ਕਮਿਊਨਿਟੀ ਦੇ ਉਸ ਦੌਰਾਨ ਆਏ, ਔਰ ਕੀ ਸਾਡਾ ਮੀਡੀਆ ਉਹਨੂੰ ਹੈਂਡਲ ਕਰਨ ਲਈ ਪੋਲੀਟੀਸ਼ੀਅਨਸ ਉੱਤੇ ਦਬਾਅ ਪਾ ਸਕਿਆ, ਹੈਂਡਲ ਕੁਝ ਇਸ਼ੂਜ਼ ਨੂੰ ਰਿਜ਼ੋਲਵ ਕਰਵਾ ਸਕਿਆ? Well, for that you can visit that Global Mail wrote it very nicely. Okay. There was a big article in the Global Mail why Ottawa listens to these newspapers or these radios. Okay. Right? ਉਹਦੇ ਚ ਵਿਸ਼ੇਸ਼ ਤੌਰ ਦੇ ਉੱਤੇ ਜ਼ਿਕਰ ਕੀਤਾ ਗਿਆ ਹੈ, ਮੇਰਾ ਜ਼ਿਕਰ ਕੀਤਾ ਗਿਆ, ਪੰਜਾਬੀ ਪੋਸਟ ਦਾ ਜ਼ਿਕਰ ਕੀਤਾ ਗਿਆ. Yes, Brampton City, Brampton City ਦੇ ਵਿੱਚ they have hired Punjabi translators. ਠੀਕ ਹੈ. Whatever we're writing about the city, about their policy, they had to hire someone to get translated those editorials and then tell the councillors and other mayor and the other bureaucrats in the city who run the city that these are the people, that's what they're talking. So we have gave our input to change the policies in Brampton. Then same way as a journalist, Ottawa, as a journalist, province, as a journalist ਆਪਣੇ municipal politics ਉੱਤੇ, yes, we have made a big impact. ਜਗਦੀਸ਼ ਜੀ, ਇੱਕ ਬ੍ਰੇਕ ਆਪਾਂ ਨੂੰ ਛੋਟੀ ਜਿਹੀ ਲੈਣੀ ਪੈਣੀ ਹੈ. ਬ੍ਰੇਕ ਤੋਂ ਬਾਅਦ ਇਸੇ ਤਰ੍ਹਾਂ ਜਿਹੜੀ ਗੱਲਬਾਤ ਆਪਾਂ ਜਾਰੀ ਰੱਖਾਂਗੇ. ਤੁਸੀਂ ਦੇਖ ਰਹੇ ਹੋ ਅੱਜ ਦੀ ਚਰਚਾ ਪੰਜਾਬ ਟੀਵੀ ਦੇ ਉੱਤੇ, ਔਰ ਤੁਸੀਂ ਆਪਣੇ ਥਾਟਸ ਔਰ ਆਪਣੇ ਵਿਚਾਰ, ਆਪਣੀ ਇਨਪੁਟ ਤੁਸੀਂ ਦੇ ਸਕਦੇ ਹੋ. ਇੱਕ ਛੋਟੀ ਜਿਹੀ ਬ੍ਰੇਕ ਅਸੀਂ ਲੈਣ ਲੱਗੇ ਹਾਂ. ਤੁਸੀਂ ਨੰਬਰ ਨੋਟ ਕਰ ਲਓ 905 673 9700, ਔਰ ਇਹਦੇ ਉੱਤੇ ਤੁਸੀਂ ਜੇ ਆਪਣਾ ਤੁਹਾਡਾ ਕੋਈ ਥਾਟ ਪ੍ਰੋਸੈਸ ਹੈਗਾ, ਮਾਈਂਡ ਦੇ ਵਿੱਚ ਕੋਈ ਕੁਐਸਚਨ ਹੈਗਾ, ਤੁਸੀਂ ਗਰੇਵਾਲ ਸਾਹਿਬ ਨਾਲ ਸਿੱਧੀ ਗੱਲਬਾਤ ਕਰਨੀ ਚਾਹੁੰਦੇ ਹੋ, ਤਾਂ ਯੂ ਆਰ ਮੋਸਟ ਵੈਲਕਮ. ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਹੁਣੇ ਵਾਪਸ ਆਉਂਦੇ ਹਾਂ. ਸਟੇ ਟਿਊਨਡ ਇਨ.